ਆਪਣੀ ਸਿਹਤ ਵੱਲ ਖਿਆਲ ਰੱਖੋ, ਕੋਈ ਕੰਮ ਕਰੋ, ਇਕੱਲਾ ਦੌੜਨ ਦਾ ਹੀ ਨਹੀਂ, ਤੁਰੋ, ਆਪਣਾ ਘਰ ਦਾ ਕੰਮ ਕਰੋ, ਡਰੱਗ ਨਾ ਖਾਓ, ਅਤੇ ਜਿਹੜਾ ਆਪਣੀ ਸਿਹਤ ਵਾਲੀ ਖਿਆਲ ਰੱਖੂ ਉਹਦੀ ਜ਼ਿੰਦਗੀ ਚੰਗੀ ਲੰਘ ਸਕਦੀ ਆ। ਜਿਹੜਾ ਆਪਣੀ ਸਿਹਤ ਵੱਲ ਨਹੀਂ ਖਿਆਲ ਰੱਖਦਾ ਉਹ ਤਾਂ ਫਿਰ ਹੁਣ ਪੰਜਾਬ 'ਚ ਗਮ ਜਿਹੜਾ ਵਧੀ ਜਾਂਦਾ। ਆਪਣੀ ਸਿਹਤ ਵੱਲ ਖਿਆਲ ਰੱਖੋ, ਕਿਸੇ ਨੂੰ ਠੱਗੀ ਨਾ ਮਾਰੋ, ਕਿਸੇ ਨਾਲ ਏੜਾ ਗੇੜੀ ਨਾ ਕਰੋ, ਅਤੇ ਝੂਠ ਨਾ ਬੋਲੋ। ਇੱਥੇ ਪੰਜਾਬ 'ਚ ਇਹੋ ਹੀ ਆ, ਏੜਾ ਗੇੜੀ ਝੂਠ ਦਾ ਪਸਾਰਾ ਬਹੁਤ ਹੋਇਆ ਆ। ਸੱਚਾਈ 'ਚ ਹੀ ਸਿਹਤ ਦਾ ਰਾਜ ਵਾ। ਮੈਂ ਸੱਚਿਆਂ ਮੁਲਕਾਂ 'ਚ ਰਿਹਾ, ਬਸ ਸਿਹਤ ਦਾ ਰਾਜ ਤਾਂ ਮੈਂ ਤਾੜਿਆ ਸੱਚਾਈ 'ਚ ਹੀ ਆ।